ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਪਾਂ ਇੱਕ ਉਦਾਹਰਨ ਹੈ ਕਿ ਆਹ ਜਿਹੜਾ ਇਨਸਾਨ ਤੁਸੀਂ ਦੇਖ ਰਹੇ ਜੀ ਨਾ, ਇਹਨਾਂ ਦੀ ਮੈਂ ਤੁਹਾਨੂੰ ਦਿਖਾਉਣਾ ਅੱਜ ਸਟੋਰੀ ਦੱਸਦਾ ਜੀ। ਆਹ ਵੇਖੋ ਜੀ, ਇਹ ਮਰਗਿੰਦਪੁਰ ਪਿੰਡ ਦਾ ਸ਼ਮਸ਼ਾਨ ਘਾਟ, ਅਤੇ ਇਹਨੂੰ ਜੀ ਦੋ ਪੱਤੀਆਂ ਤਿੰਨ ਨੇ ਰਲ ਕੇ ਬਣਾਇਆ, ਅਤੇ ਕਿਸੇ ਵੀ ਪੰਚਾਇਤ ਦਾ ਜਾਂ ਸਰਕਾਰੀ ਅਦਾਰੇ ਦਾ ਇਹਦੇ 'ਚ ਕੋਈ ਨਹੀਂ ਹੈਗਾ ਯੋਗਦਾਨ। ਅਤੇ ਗਰਾਈ ਵੀ ਜਿਹੜੀ ਆ ਉਹ ਵੀ 10-20-50 ਆਪਣੀ ਸ਼ਰਧਾ ਮੁਤਾਬਕ ਕਿਸੇ ਤੋਂ ਅੜਾ ਕੇ ਨਹੀਂ ਗਰਾਈ ਲਈ ਗਈ। ਅਤੇ ਇਸ ਜਿਹੜੇ ਸ਼ਮਸ਼ਾਨ ਘਾਟ ਦੇ ਨਾਲ ਥੋੜ੍ਹੀ ਜਿਹੀ ਜ਼ਮੀਨ ਲੱਗਦੀ, ਉਹਦੇ ਵਿੱਚ ਕੋਈ ਫਸਲ ਜਿਹੜੀ ਬੀਜੀ ਦੀ, ਉਸ ਫਸਲ ਦੀ ਜਿੰਨੀ ਆਮਦਨ ਆਉਂਦੀ ਉਨੀ ਆਮਦਨ ਦੇ ਨਾਲ ਇਹ ਵੀਰ ਜੀ ਇੱਥੇ ਸੇਵਾ ਕਰਦਾ ਜੀ। ਇਹ ਸਾਫ਼ ਸਫਾਈ ਜੋ ਵੀ ਘਾਹ ਬੂਟ ਜੋ ਉਹਦੀ ਐਂ ਸਾਫ਼ ਸਫਾਈ ਕਰਦੇ, ਅਤੇ ਇਹ ਵੇਖੋ ਬਹੁਤ ਸੋਹਣਾ ਬਣਾਇਆ ਜੀ ਸਿਸਟਮ। ਆ 60,000 ਰੁਪਈਆ ਲੱਗਾ ਹੁਣ ਰੰਗ ਕਰਨ 'ਤੇ, ਅਤੇ 5,000 ਰੁਪਈਏ ਦੇ ਹਿਸਾਬ ਨਾਲ ਫੋਟੋਆਂ ਦਾ ਲਿਆ ਜੀ। ਇੱਕ ਇਹਨਾਂ ਦੀ ਖੂਬੀ ਇੱਕ ਤੁਹਾਨੂੰ ਦਿਖਾਉਣਾ, ਇਹ ਬਾਲਣ ਰੱਖਿਆ ਜੀ। ਜੇ ਕਿਸੇ ਗਰੀਬ ਕੋਲ ਮੰਨ ਲਓ ਕੋਈ ਪੈਸਾ ਧੇਲਾ ਨਹੀਂ ਹੈਗਾ, ਉਹ ਸੰਸਕਾਰ ਕਰ ਸਕਦਾ, ਜਿਹਦੇ ਕੋਲ ਹੈਗਾ ਉਹ ਜਾਣੀ ਕਿ ਪਾ ਕੇ ਬਾਲਣ ਅਤੇ ਦੂਜਾ ਪੈਸੇ ਦੇ ਸਕਦਾ ਜੀ। ਅੰਦਰ ਕੰਡਾ ਰੱਖਿਆ ਤੋਲ ਕੇ, ਅਤੇ ਉਸ ਹਿਸਾਬ ਨਾਲ ਬਾਲਣ ਦਿੱਤਾ ਜਾਂਦਾ, ਅਤੇ ਇਹ ਜੀ ਬਾਲਣ ਸੁੱਕਾ ਅੰਦਰ ਰੱਖਿਆ, ਇਹ ਕੰਡਾ ਵੀ ਰੱਖਿਆ। ਇਹ ਉਦਾਹਰਨ ਇਹ ਹੈ ਕਿ ਜੇ ਇਹ ਇੱਕ ਇਰਾਦਾ ਹੋ ਜਾਵੇ ਨਾ ਕਿਸੇ ਚੰਗੇ ਕੰਮ ਨੂੰ ਕਰਨ ਦਾ, ਤਾਂ ਕੋਈ ਵੀ ਇਨਸਾਨ ਜਿਹੜਾ ਵਾ ਵਧੀਆ ਤੋਂ ਵਧੀਆ ਹਰੇਕ ਕੁਛ ਕਰ ਸਕਦਾ ਜੀ। ਆਪਾਂ ਸਰਕਾਰਾਂ 'ਤੇ ਨਹੀਂ ਟੀਚਾ ਰੱਖ ਸਕਦੇ, ਸਰਕਾਰਾਂ ਤੋਂ ਬਿਨਾਂ ਹੀ ਕਰ ਸਕਦੇ ਹਾਂ। ਅਤੇ ਇੰਨੀ ਕੁ ਜ਼ਮੀਨ 'ਤੇ 1.5 ਕਿੱਲੇ ਦੇ ਵਿੱਚ ਦੀ ਕੋਈ ਐਡਾ ਵਧੀਆ ਪ੍ਰੋਗਰਾਮ, ਇੱਕ ਕੈਂਡੀ ਬਣਾਈ ਜੀ, ਅਤੇ ਇੱਕ ਪਿੰਡ ਦਾ ਸ਼ਿਸ਼ਰਾ ਬਣਾਇਆ, ਅਤੇ ਇੰਨੇ ਕੁ ਦੇ ਇਹ ਜੀ ਪਰਮੇਸ਼ੁਰ ਅਤੇ ਮਾਲਕ। ਅਸੀਂ ਤਾਂ ਆਸ ਕਰਦੇ ਹਾਂ ਕਿ ਇਹੋ ਜਿਹੇ ਵੀਰ ਨੂੰ ਪਿੰਡਾਂ ਦੀਆਂ ਮੋਹਤਬਾਰੀਆਂ ਜਿਹੜੀਆਂ ਉਹ ਇਹੋ ਜਿਹੇ ਵੀਰਾਂ ਦੇ ਹੱਥ 'ਚ ਹੋਣੀਆਂ ਚਾਹੀਦੀਆਂ, ਜਿਹੜਾ ਪਿੰਡ ਦਾ ਕੋਈ ਸਕੂਲ ਸਟੇਡੀਅਮ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਵਾ ਉਹ ਇਹੋ ਜਿਹੀਆਂ ਬਣਾਈਆਂ ਜਾਣ, ਅਤੇ ਥੋੜ੍ਹੇ ਥੋੜ੍ਹੇ ਖਰਚੇ ਦੇ ਨਾਲ ਹੀ ਬਣ ਜਾਣ, ਵਧੀਆ ਬਣ ਸਕਦੀਆਂ। ਅਤੇ ਧੰਨਵਾਦ ਜੀ ਸਾਰੇ ਵੀਰਾਂ ਦਾ, ਮੇਰੇ ਤੋਂ ਬੋਲਦਿਆਂ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ਼ੀ ਚਾਹੁੰਦਾ ਜੀ।